ਗੁਰਦੁਆਰਾ ਸਾਹਿਬ ਦੀ ਪਾਵਨ ਪਵਿੱਤਰ ਹਦੂਦ ਵਿੱਚ ਅੱਜ ਦੇ ਇਸ ਪੰਥਕ ਇਕੱਠ ਵਿੱਚ ਜੁੜ ਬੈਠੇ ਸਤਿਕਾਰਯੋਗ ਸਾਰੇ ਹੀ ਗੁਰੂ ਪੰਥ ਖਾਲਸਾ ਜੀ, ਆਓ ਸਾਰੇ ਸਰਵ ਵਿਚਾਰਾਂ ਦੀ ਸਾਂਝ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਗੁਰਫਤਿਹ ਦੀ ਸਾਂਝ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਸਾਰੇ ਮਾਈ ਭਾਈ ਦੋਵੇਂ ਹੱਥ ਜੋੜ ਕੇ ਬੁਲੰਦ ਆਵਾਜ਼ ਵਿੱਚ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਹੈ ਕਿ 3 ਸਾਲ ਪਹਿਲਾਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਚੋਰੀ ਕਰਕੇ ਪੰਥ ਦੋਖੀਆਂ ਵੱਲੋਂ ਥਾਂ ਥਾਂ ਬੇਅਦਬੀ ਕੀਤੀ ਗਈ। ਇਨਸਾਫ ਮੰਗਿਆ, ਮੌਕੇ ਦੀ ਬਾਦਲ ਸਰਕਾਰ ਨੇ ਗੋਲੀਆਂ ਮਾਰ ਕੇ 2 ਸਿੰਘ ਸ਼ਹੀਦ ਕਰਦੇ, ਅਨੇਕਾਂ ਜ਼ਖਮੀ ਕਰ ਦਿੱਤੇ। 1.5 ਸਾਲ ਸਰਕਾਰ ਰਹੀ, ਕੋਈ ਇਨਸਾਫ ਨਹੀਂ ਮਿਲਿਆ। ਅਣਪਸਾਤੀ ਪੁਲਿਸ ਦੇ ਮੁਕੱਦਮੇ ਦਰਜ ਹੋਏ, ਨਾ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਤੇ ਨਾ ਗੁਰੂ ਗ੍ਰੰਥ ਸਾਹਿਬ ਦੇ ਚੋਰੀ ਹੋਏ ਸਰੂਪ। ਸਰਕਾਰ ਬਦਲੀ, ਕੈਪਟਨ ਕਾਂਗਰਸ ਸਰਕਾਰ ਆਈ, 1.5 ਸਾਲ ਲੰਘਿਆ, ਕੋਈ ਇਨਸਾਫ ਨਹੀਂ ਮਿਲਿਆ। ਪੰਥਕ ਜਥੇਬੰਦੀਆਂ ਦੀ ਇਕੱਤਰਤਾ ਕਰਕੇ, ਨੁਮਾਇੰਦਿਆਂ ਦੇ ਵਿਚਾਰ ਲੈ ਕੇ 1 ਜੂਨ 2018 ਨੂੰ ਬਰਗਾੜੀ ਦੀ ਧਰਤੀ ਤੇ ਜੋ ਪੰਥਕ ਇਕੱਠ ਹੋਇਆ, ਉੱਥੋਂ ਬਰਗਾੜੀ ਇਨਸਾਫ ਮੋਰਚੇ ਦਾ ਐਲਾਨ ਕੀਤਾ ਗਿਆ। ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਧਿਆਨ ਸਿੰਘ ਜੀ ਮੰਡ, ਜੋ ਅੱਜ ਦੇ ਇਸ ਇਕੱਠ ਵਿੱਚ ਸੁਭਾਇਮਾਨ ਨੇ, ਉਹਨਾਂ ਨੇ ਉੱਥੇ ਲਗਾਤਾਰ ਬੈਠਣ ਦਾ ਐਲਾਨ ਕੀਤਾ। ਸਾਰੇ ਪੰਥ ਨੇ ਸਹਿਯੋਗ ਦਿੱਤਾ, ਜਿਨ੍ਹਾਂ ਦਾਸ ਕੋਲੋਂ ਹੋ ਸਕਿਆ ਉਹਨੇ ਜ਼ਿੰਮੇਵਾਰੀ ਨਿਭਾਈ, ਸਹਿਯੋਗ ਦਿੱਤਾ। ਗੈਰ ਧਰਮਾਂ ਦੇ ਭੈਣ ਭਰਾਵਾਂ ਨੇ, ਭਾਈਚਾਰੇ ਦੇ ਲੋਕਾਂ ਵੀ ਸਹਿਯੋਗ ਦਿੱਤਾ। ਦੇਸਾਂ ਪਰਦੇਸਾਂ ਤਾਂ ਸਿੱਖ ਜਥੇਬੰਦੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸਹਿਯੋਗ ਦਿੱਤਾ। ਸਰਕਾਰ 'ਚ ਹਲਚਲ ਹੋਈ, ਬਰਗਾੜੀ ਮੱਲ ਕੇ ਭਗਤਾ ਭਾਈ ਕਾ ਕਾਂਡ ਦੇ ਦੋਸ਼ੀ ਫੜੇ ਗਏ, ਜੋ ਸਰਕਾਰ ਨੇ ਸਾਡੇ ਸਾਹਮਣੇ 27-28 ਦੇ ਕਰੀਬ ਦੋਸ਼ੀ ਜਿਹੜੇ ਸਾਡੇ ਸਾਹਮਣੇ ਕੀਤੇ, ਜੋ ਅਖਬਾਰਾਂ 'ਚ ਅਸੀਂ ਪੜ੍ਹਿਆ। ਬਰਗਾੜੀ ਕਾਂਡ ਦੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਇੱਕ ਮੰਗ ਸੀ, ਦੂਸਰੀ ਬਹਿਬਲ ਕਾਂਡ ਦੇ ਦੋਸ਼ੀਆਂ ਦੀ ਗ੍ਰਿਫਤਾਰੀ, ਉਹਦੇ ਵਾਸਤੇ ਬਰਗਾੜੀ ਇਨਸਾਫ ਮੋਰਚਾ ਲੱਗਣ ਦੇ ਕਾਰਨ ਜਿਹੜੀ ਅਣਪਸਾਤੀ ਪੁਲਿਸ ਸੀ ਬਾਦਲਾਂ ਦੀ, 4 ਅਫਸਰਾਂ ਤੇ 22 ਨੇ ਮੁਕੱਦਮਾ ਦਰਜ ਹੋਇਆ, ਹਾਈਕੋਰਟ ਚਲੇ ਗਏ, ਸਟੇ ਲੈ ਲਿਆ। ਸਰਕਾਰ ਨੇ ਢਲਿਆਈ ਦਿਖਾਈ, ਜਾਂਚ ਕਮਿਸ਼ਨ ਦੀ ਰਿਪੋਰਟ ਜਿਹੜੀ ਸੀ ਉਹ ਜਲਦੀ ਪੂਰੀ ਹੋਈ, ਮੋਰਚੇ ਦੇ ਦਬਾਅ ਕਰਕੇ ਉਹ ਵਿਧਾਨ ਸਭਾ 'ਚ ਟੇਬਲ ਹੋਈ, ਜਨਤਕ ਹੋਈ, ਬਹਿਸ ਹੋਈ। ਇਹ ਮੈਂ ਸਮਝਦਾ ਬਰਗਾੜੀ ਇਨਸਾਫ ਮੋਰਚੇ ਦੇ ਕਾਰਨ, ਤੁਹਾਡੇ ਸਭ ਦੇ ਸਹਿਯੋਗ ਦੇ ਕਾਰਨ ਹੋਇਆ। ਸੰਪਰਦਾਵਾਂ, ਜਥੇਬੰਦੀਆਂ, ਸੰਤ ਮਹਾਂਪੁਰਸ਼ਾਂ, ਸਿੱਖ ਸੰਗਤਾਂ ਨੇ ਏਡਾ ਵੱਡਾ ਸਹਿਯੋਗ ਦਿੱਤਾ, ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ ਏਡਾ ਵੱਡਾ ਸਹਿਯੋਗ, ਕਿ ਸਮੇਂ ਦੀ ਹਕੂਮਤ ਨੂੰ ਪਛਾੜ ਕੇ, ਔਰ ਜਿਨ੍ਹਾਂ 10 ਸਾਲ ਰਾਜ ਕੀਤਾ ਸੀ ਉਹਨਾਂ ਨੂੰ ਪਛਾੜ ਕੇ, ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਬਰਗਾੜੀ ਇਕੱਠੀਆਂ ਹੋਈਆਂ, ਤੇ ਕੇਵਲ 7 ਅਕਤੂਬਰ ਹੀ ਨਹੀਂ, 1 ਜੂਨ ਦਾ ਇਕੱਠ, 7 ਅਕਤੂਬਰ ਦਾ ਇਕੱਠ, 14 ਅਕਤੂਬਰ ਦਾ ਇਕੱਠ ਔਰ 25 ਨਵੰਬਰ ਦਾ, ਇਹ 4 ਵੱਡੇ ਇਕੱਠ ਬਰਗਾੜੀ ਦੀ ਧਰਤੀ ਤੇ ਹੋਏ। ਵੈਸੇ ਹਜ਼ਾਰਾਂ ਲੱਖਾਂ ਸੰਗਤਾਂ ਉੱਥੇ ਲਗਾਤਾਰ 6.5 ਮਹੀਨੇ ਪੁੱਜੀਆਂ। ਬਰਗਾੜੀ ਮੋਰਚੇ ਦੇ ਕਾਰਨ ਮੈਂ ਸਮਝਦਾ ਇਹ ਇੰਨਾ ਕੁਛ ਹੋਇਆ। ਜੇ ਪੰਥ ਨੇ ਸਹਿਯੋਗ ਦਿੱਤਾ, ਉੱਥੇ ਦਿਨ ਰਾਤ ਇੱਕ ਕੀਤਾ, ਇਹ ਇਨਸਾਫ ਮੋਰਚੇ ਦੇ ਕਰਕੇ ਸੀ। ਮੋਰਚੇ ਲੱਗਦੇ ਆ, ਕੁਝ ਸਫਲ ਥਾਵਾਂ ਹੁੰਦੀਆਂ, ਕੁਝ ਅਸਫਲ ਥਾਵਾਂ। ਬਰਗਾੜੀ ਮੋਰਚੇ ਦੀ 3ਜੀ ਮੰਗ ਸੀ ਬੰਦੀ ਸਿੰਘਾਂ ਦੀ ਰਿਹਾਈ, ਜੇਲ੍ਹ ਤਬਦੀਲੀ ਤੇ ਪਰੋਲਾਂ ਦਾ ਮਸਲਾ।
ਬਰਗਾੜੀ ਮੋਰਚੇ ਦੇ ਆਗੂਆਂ ਵੱਲੋਂ ਗੱਲਬਾਤ ਹੁੰਦੀ ਰਹੀ। ਦੋ ਮੁੱਖ ਮੰਤਰੀਆਂ ਨੂੰ ਚਿੱਠੀਆਂ ਵੀ ਮੁੱਖ ਮੰਤਰੀ ਪੰਜਾਬ ਤੋਂ ਲਿਖਾਈਆਂ ਗਈਆਂ, ਇੱਕ ਦੀ ਜੇਲ੍ਹ ਤਬਦੀਲੀ, ਇੱਕ ਦੀ ਰਿਹਾਈ, ਪਰੋਲਾਂ ਦਾ ਮਸਲਾ, ਔਰ ਜਿਹੜੀ ਪਰੋਲ ਥੋੜੇ ਸਮੇਂ ਦੀ ਮਿਲਦੀ ਸੀ ਉਹਨਾਂ ਲੰਬਿਆਂ ਪਰੋਲਾਂ ਵਿੱਚ ਇੱਕ ਇੱਕ ਸਾਲ ਵਿੱਚ ਤਬਦੀਲ ਕਰਨ ਲਈ ਵੀ ਗੁਰੂ ਨਾਨਕ ਸਾਹਿਬ ਦੇ 550 ਸਾਲਾ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਸਰਕਾਰ ਨਾਲ ਗੱਲਬਾਤ ਹੋਈ। ਮੈਨੂੰ ਇਸ ਸਾਰੀ ਗੱਲ ਦੀ ਜਾਣਕਾਰੀ ਹੈ ਜੋ 1 ਜੂਨ ਨੂੰ ਮੋਰਚਾ ਲੱਗਿਆ, ਮੇਰੀ ਸਲਾਹ ਨਾਲ ਵਿਚਾਰ ਨਾਲ ਜਥੇਬੰਦੀਆਂ ਦੇ ਸੁਝਾਅ ਲੈ ਕੇ, ਇੱਕ ਨੂੰ SSP DC ਆਇਆ, 2 ਨੂੰ IG ਆਇਆ, 3 ਨੂੰ ਉੱਥੇ ਕੈਬਨਿਟ ਮਿਨਿਸਟਰ ਆਇਆ, 6 ਨੂੰ ਚੰਡੀਗੜ੍ਹ ਦੇ ਵਿੱਚ ਪੰਜਾਬ ਭਵਨ ਦੇ ਵਿੱਚ ਆ ਸਿੱਖ ਜਥੇਬੰਦੀਆਂ ਦੇ ਵਫਦ ਦੇ ਨਾਲ ਮੁੱਖ ਮੰਤਰੀ ਨਾਲ ਗੱਲਬਾਤ ਹੋਈ। ਉਸ ਤੋਂ ਬਾਅਦ ਵੀ 1-2 ਵਾਰ ਗੱਲਬਾਤ ਹੋਈ ਜ਼ਿਲ ਮੰਤਰੀ ਦੇ ਨਾਲ, ਆ ਪੰਥਕ ਜਥੇਬੰਦੀਆਂ ਨੁਮਾਇੰਦਿਆਂ ਦੇ ਨਾਲ। ਮੋਰਚਾ ਸਮਾਪਤ ਹੋਣ ਤੋਂ 15-20 ਦਿਨ ਪਹਿਲਾਂ ਮੈਨੂੰ ਉਸ ਗੱਲ ਦੀ ਵੀ ਜਾਣਕਾਰੀ ਹੈ, ਪਰ ਜਦੋਂ ਮੋਰਚਾ ਸਮਾਪਤ ਹੋਇਆ 4 ਦਿਨ ਪਹਿਲਾਂ ਜਦੋਂ ਮੈਨੂੰ ਦੱਸਿਆ ਗਿਆ, ਮੈਂ ਗੁਰੂ ਪੰਥ ਦੇ ਇਕੱਠ ਵਿੱਚ ਕਹਿਣਾ ਚਾਹੁੰਦਾ ਕਿ ਮੈਨੂੰ ਉਸ ਗੱਲ ਦੀ ਜਾਣਕਾਰੀ ਨਹੀਂ ਸੀ ਸਰਕਾਰ ਨਾਲ ਕੀ ਗੱਲਬਾਤ ਹੋਈ, ਕਿਹਨੇ ਕੀਤੇ। ਮੈਨੂੰ ਜਥੇਦਾਰ ਮੰਡ ਸਾਹਿਬ ਨੇ ਜੋ ਦੱਸਿਆ ਉਹ ਮੈਂ ਸੰਗਤਾਂ ਦੇ ਸਾਹਮਣੇ ਮੋਰਚਾ ਸਮਾਪਤ ਹੋਣ ਤੋਂ 4 ਦਿਨ ਪਹਿਲਾਂ ਉਹਨਾਂ ਦੇ ਬਿਹਾਫ ਤੇ ਅਨਾਊਂਸ ਕੀਤਾ। ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਅੱਜ ਤੁਸੀਂ ਫਿਰ ਏਕਤਾ ਦੀ ਗੱਲ ਕਰਦੇ ਹੋ, ਕਹਿੰਦੇ ਹੋ ਦੂਸ਼ਣਬਾਜ਼ੀ ਹੋਈ, ਜਥੇਦਾਰਾਂ ਦੀ ਆਪਸ ਵਿੱਚ ਝਗੜਾ ਹੋਇਆ। ਜੋ ਸੱਚਾਈ ਸੀ ਮੈਂ ਸੰਗਤਾਂ ਦੇ ਸਾਹਮਣੇ ਰੱਖੀ, ਔਰ ਜੇਕਰ ਏਕਤਾ ਦੀ ਗੱਲ, ਇਤਫਾਕ ਦੀ ਗੱਲ ਤੁਸੀਂ ਅੱਜ ਕਰਦੇ ਹੋ, ਜਥੇਦਾਰ ਹਵਾਰਾ ਸਾਹਿਬ ਨੇ ਏਕਤਾ ਇਤਫਾਕ ਲਈ ਇਕੱਠ ਰੱਖਿਆ, ਤਾਂ ਮੈਂ ਸਮਝਦਾ ਕਈ ਤਲਖੀ ਦੀਆਂ ਗੱਲਾਂ ਸਾਨੂੰ ਉੱਧਰ ਨਹੀਂ ਵਿਸਥਾਰ 'ਚ ਜਾਣਾ ਚਾਹੀਦਾ। ਜੇ ਏਕਤਾ ਵਾਸਤੇ ਇਤਫਾਕ ਲਈ ਆਪਾਂ ਇਕੱਠ ਰੱਖਿਆ ਤੇ ਇਹਦੇ ਤੋਂ ਬਰਗਾੜੀ ਮੋਰਚੇ ਦੀ ਅਗਲੀ ਰਣਨੀਤੀ ਰੂਪ ਰੇਖਾ ਉਲੀਕਣੀ ਆ, ਤੇ ਫਿਰ ਉਸ ਪਾਸੇ ਵਿਸਥਾਰ 'ਚ ਜਾਏ ਬਿਨਾ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਬੰਦੀ ਸਿੰਘਾਂ ਦੀਆਂ ਪਰੋਲਾਂ ਦੀ ਗੱਲ ਵੀ ਕੁਝ ਹੋਈ, ਕੁਝ ਰਿਹਾਈਆਂ ਦੀ ਵੀ ਹੋਈ, ਪਰ ਮੋਰਚਾ ਸਮਾਪਤ ਹੋਣ ਤੋਂ ਬਾਅਦ ਸਰਕਾਰ ਤੇ ਦਬਾਅ ਘਟ ਗਿਆ, ਸਰਕਾਰ ਸੁਰਖਰੂ ਹੋ ਗਈ। ਸਾਰਾ ਪੰਥ ਚਾਹੁੰਦਾ ਸੀ, ਸਹਿਯੋਗੀ ਸੰਗਤਾਂ ਔਰ ਸਭ, ਕਿ ਮੋਰਚਾ ਥੋੜਾ ਸਮਾਂ, ਅਸੀਂ ਵੀ ਜਥੇਦਾਰ ਸਾਹਿਬ ਨਾਲ ਗੱਲ ਕਰਦੇ ਸੀ ਕਿ ਮੋਰਚਾ ਥੋੜਾ ਹੋਰ ਸਮਾਂ ਚੱਲ ਜਾਵੇ ਤਾਂ ਜਿਹੜੀਆਂ ਸਰਕਾਰ ਮੰਗਾਂ ਮੰਨਣ ਦੀ ਵਾਅਦੇ ਕਰ ਰਹੀ ਆ ਉਹ ਮੰਗਾਂ ਮੰਨੀਆਂ ਜਾ ਸਕਦੀਆਂ। ਇੱਥੇ ਪੰਥ ਦਾ ਦਬਾਅ ਜੇਕਰ ਚਲੇ ਗਏ ਤਾਂ ਫਿਰ ਇਹ ਦਬਾਅ ਜਿਹੜਾ ਇਹ ਘਟ ਜਾਣਾ, ਪਰ ਜੋ ਜਥੇਦਾਰ ਸਾਹਿਬ ਨੂੰ ਚੰਗਾ ਲੱਗਿਆ, ਜਥੇਦਾਰ ਮੰਡ ਸਾਹਿਬ ਨੇ ਜੋ ਫੈਸਲਾ ਲਿਆ, ਉਹਨਾਂ ਨੇ ਆਖਰੀ ਦਿਨ ਅਨਾਊਂਸ ਕੀਤਾ, ਉਹ ਸਾਰਾ ਪੰਥ ਦੇ ਸਾਹਮਣੇ ਆ। ਮੈਂ ਬੇਨਤੀ ਵਿਸਥਾਰ ਵਿੱਚ ਨਾ ਕਰਾਂ, ਸੈਕਟਰੀ ਸਾਹਿਬ ਖੜੇ ਹੋ ਗਏ ਆ, ਜਿਵੇਂ ਗੱਲਾਂ ਬਹੁਤ ਆ, ਪਰ ਜਿੱਥੇ ਤੱਕ ਏਕਤਾ ਦੀ ਗੱਲ, ਇਤਫਾਕ ਦੀ ਗੱਲ ਆ, ਜੇ ਸਾਰਾ ਪੰਥ ਇੱਥੇ ਅੱਜ ਨੁਮਾਇੰਦਾ ਸੰਗਤਾਂ ਇਕੱਠੀਆਂ ਹੋਈਆਂ, ਜਥੇਬੰਦੀਆਂ ਆਗੂ ਇਕੱਠੇ ਹੋਏ ਆ, ਜੇ ਤੁਸੀਂ ਚਾਹੁੰਦੇ ਹੋ ਕਿ ਬਰਗਾੜੀ ਇਨਸਾਫ ਮੋਰਚਾ ਇਸੇ ਤਰ੍ਹਾਂ ਚੱਲੇ, ਅਗਾਂਹ ਵਧਿਆ ਜਾਵੇ, ਤੇ ਤੁਹਾਨੂੰ ਲੱਗਦਾ ਕਿ ਮੇਰੇ ਕਰਕੇ ਵੀ ਮੈਂ ਕੋਈ ਕਿਸੇ ਤੇ ਤੁਹਮਤਬਾਜ਼ੀ ਕੀਤੀ ਆ, ਤੇ ਤੁਸੀਂ ਐਲਾਨ ਕਰੋ ਵੀ ਜਥੇਦਾਰ ਮੰਡ ਸਾਹਿਬ ਇਹਦੀ ਅਗਵਾਈ ਕਰਨਗੇ ਤੇ ਮੈਂ ਤੁਹਾਡਾ ਸਾਰਿਆਂ ਦਾ ਨਾਲ ਸਹਿਯੋਗ ਮੈਂ ਵੀ ਕਰੂੰ, ਮੈਂ ਇੱਕ ਵੀ ਗੱਲ ਇਸ ਦੇ ਵਿਰੁੱਧ ਨਹੀਂ ਕਰੂੰਗਾ। ਪਰ ਜੇ ਤੁਸੀਂ ਸੱਚੀ ਗੱਲ ਕਹਿਣ ਨੂੰ ਤੁਹਮਤਬਾਜ਼ੀ ਕਹਿੰਦੇ, ਦੂਸ਼ਣਬਾਜ਼ੀ ਕਹਿੰਦੇ ਆ, ਤਾਂ ਫਿਰ ਗੁਰਮੁਖ ਪਿਆਰੇ ਇਸ ਚੀਜ਼ ਦਾ ਇਲਾਜ ਕੋਈ ਨਹੀਂ ਹੈ। ਮੋਰਚੇ ਲੱਗਦੇ ਆ, ਸਫਲਤਾ ਸਫਲਤਾਵਾਂ ਹੁੰਦੀਆਂ ਨੇ। ਭਾਈ ਗੁਰਬਖਸ਼ ਸਿੰਘ ਨੇ ਮੋਰਚਾ ਲਾਇਆ, ਉਹਦੀਆਂ ਵੀ ਕੁਝ ਪ੍ਰਾਪਤੀਆਂ ਨੇ, ਭਾਵੇਂ ਉਹਨਾਂ ਨੇ ਬਾਅਦ 'ਚ ਬੰਦੀ ਸਿੰਘਾਂ ਲਈ ਸ਼ਹਾਦਤ ਦਿੱਤੀ, ਔਰ ਜਥੇਦਾਰ ਹਵਾਰਾ ਸਾਹਿਬ ਨੇ ਹੀ ਆਖਿਆ ਕਿ ਉਹਨਾਂ ਨੂੰ ਕੌਮ ਦਾ ਸ਼ਹੀਦ ਮੰਨੋ, ਉਹ ਸ਼ਹੀਦ ਹੈ, ਜਾਨ ਦਿੱਤੀ ਹੈ। ਉਹਨਾਂ ਕਰਕੇ ਭਾਈ ਗੁਰਮੀਤ ਸਿੰਘ, ਭਾਈ ਸ਼ਮਸ਼ੇਰ ਸਿੰਘ, ਭਾਈ ਲਖਵਿੰਦਰ ਸਿੰਘ ਨੇ 20-25 ਸਾਲਾਂ ਬਾਅਦ ਆਪਣੇ ਘਰ ਦਾ ਮੂੰਹ ਵੇਖਿਆ। ਇਹ ਭਾਈ ਗੁਰਬਖਸ਼ ਸਿੰਘ ਜੋ ਅੰਬ ਸਾਹਿਬ ਮੋਰਚਾ ਲਾਇਆ ਸੀ, ਉਹਦੀ ਬਦੌਲਤ ਜੇਕਰ ਉਹ ਪਿੱਛੇ ਹਟ ਗਏ, ਵਾਅਦਿਆਂ ਚ ਆ ਗਏ, ਦੂਸਰੀ ਵਾਰ ਮੋਰਚਾ ਹੋਇਆ ਫਿਰ ਵਾਅਦਿਆਂ ਚ ਆ ਗਏ, ਕੁਝ ਪ੍ਰਾਪਤੀਆਂ ਹੋਈਆਂ,
ਪਰ ਜਿਵੇਂ ਅਸੀਂ ਸਾਰੇ ਚਾਹੁੰਦੇ ਸੀ ਮੋਰਚਾ ਲੱਗਿਆ ਰਹਿੰਦਾ ਤਾਂ ਵੱਧ ਪ੍ਰਾਪਤੀਆਂ ਹੁੰਦੀਆਂ। ਚਲੋ ਬਾਪੂ ਸੂਰਜ ਸਿੰਘ ਨੇ ਮੋਰਚਾ ਸੰਭਾਲ ਲਿਆ, ਆਪਾਂ ਸਾਰੇ ਉਹਨਾਂ ਦਾ ਸਹਿਯੋਗ ਕੀਤਾ ਤੇ ਮਤ ਸਮਝੋ ਕਿਤੇ ਬਾਪੂ ਸੂਰਜ ਸਿੰਘ ਦੇ ਸੰਘਰਸ਼ ਦਾ ਕੋਈ ਫਾਇਦਾ ਨਹੀਂ ਹੋਇਆ। ਬਾਪੂ ਸੂਰਜ ਸਿੰਘ ਦੇ ਸੰਘਰਸ਼ ਦੇ ਨਾਲ ਵੀ ਮੈਨੂੰ ਕੱਲ ਹੀ ਉਹਨਾਂ ਦਾ ਫੋਨ ਆਇਆ ਸੀ ਕਿ 3 ਦੇ ਕਰੀਬ ਨੌਜਵਾਨਾਂ ਦੀਆਂ ਪੱਕੀਆਂ ਰਿਹਾਈਆਂ ਹੋਈਆਂ ਤੇ ਜਿਹੜੀਆਂ ਪਰੋਲਾਂ ਸੀ ਕੁਝ ਸਿੰਘਾਂ ਦੀਆਂ ਬਾਪੂ ਸੂਰਜ ਸਿੰਘ ਕਰ ਗਏ ਤੇ ਜੇਲ੍ਹ ਤਬਦੀਲੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਦਿੱਲੀ ਤੋਂ ਅੰਮ੍ਰਿਤਸਰ ਤੇ ਭਾਈ ਗੁਰਦੀਪ ਸਿੰਘ ਖਹਿੜਾ ਦੀ ਕਰਨਾਟਕ ਤੋਂ ਅੰਮ੍ਰਿਤਸਰ ਸਾਹਿਬ ਹੋਈ ਹੈ। ਬਾਪੂ ਸੂਰਜ ਸਿੰਘ ਸੰਘਰਸ਼ ਜਿਹੜੇ ਅੱਜ ਵੀ DMC ਹਸਪੀਟਲ ਸਰਕਾਰ ਨੇ ਕਿਡਨੈਪ ਕੀਤੇ ਫੋਰਸ ਫੀਡ ਦਿੱਤੀ ਜਾ ਰਹੀ ਹੈ ਉਹ ਆਪਣੇ ਵਚਨ ਤੇ ਅੜੇ ਆ, ਉਹਨਾਂ ਦੇ ਸੰਘਰਸ਼ ਦੀ ਬਦੌਲਤ ਹੈ। ਬਰਗਾੜੀ ਦੇ ਮੋਰਚੇ ਨਾਲ ਵੀ ਭਾਈ ਦਲਵਾਗ ਸਿੰਘ ਬਾਘਾ, ਮੈਨੂੰ ਕੱਲ ਉਹਨਾਂ ਦਾ ਫੋਨ ਆਇਆ, ਉਹਨਾਂ ਦੀ ਪੱਕੀ ਰਿਹਾਈ ਹੋਈ ਹੈ। ਇਹ ਨਹੀਂ ਮੋਰਚੇ ਦੀਆਂ ਕੋਈ ਪ੍ਰਾਪਤੀਆਂ ਨਹੀਂ, ਪ੍ਰਾਪਤੀਆਂ ਹੋਈਆਂ ਹਾਂ ਜ਼ਰੂਰ। ਜੋ ਕੌਮ ਚਾਹੁੰਦੀ, ਜੋ ਬਣ ਚੁੱਕੀ ਸੀ ਲਹਿਰ ਕੌਮ ਦੀ, ਜੇ ਥੋੜਾ ਸਮਾਂ ਮੋਰਚਾ ਹੋਰ ਇਸੇ ਤਰ੍ਹਾਂ ਚੱਲਦਾ ਤੇ ਅਸੀਂ ਉਹ ਪ੍ਰਾਪਤੀਆਂ ਵੀ ਕਰ ਸਕਦੇ ਸਾਂ ਜੋ ਕੌਮ ਚਾਹੁੰਦੀ ਸੀ। ਪਰ ਮੈਂ ਬੇਨਤੀ ਕੀਤੀ ਪਹਿਲਾਂ ਕਿ ਮੋਰਚੇ ਕੁਝ ਪ੍ਰਾਪਤੀਆਂ ਕਰਦੇ, ਕੁਝ ਸਫਲਤਾ, ਕੁਝ ਸਫਲਤਾਵਾਂ ਹੁੰਦੀਆਂ। ਜਿਹੜੀ ਅਸਫਲਤਾ ਹੋਈ ਹੈ ਉਹਦੇ ਲਈ ਵੀ ਪ੍ਰਬੰਧਕ ਜ਼ਿੰਮੇਵਾਰ ਹੈ, ਜਿਹੜੀ ਸਫਲਤਾ ਹੋਈ ਹੈ ਉਹਦੇ ਲਈ ਵੀ ਪ੍ਰਬੰਧਕ ਤੇ ਸਾਰਾ ਪੰਥ ਮੈਂ ਸਮਝਦਾ ਜਿੰਨਾ ਸਹਿਯੋਗ ਦਿੱਤਾ ਸਾਰੇ ਵਧਾਈ ਦੇ ਪਾਤਰ। ਹੁਣ ਮੋਰਚੇ ਨੂੰ ਅੱਗੇ ਚਲਾਉਣ ਵਾਸਤੇ ਮੈਂ ਬੇਨਤੀ ਕਰਦਾ ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਜੋ ਜਥੇਦਾਰ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ, ਉਹਨਾਂ ਨੇ ਅੱਜ ਦੀ ਇਕੱਤਰਤਾ ਸੱਦੀ, ਜੋ ਮੇਰੇ ਕੋਲ 5 ਮੈਂਬਰੀ ਕਮੇਟੀ ਚੋਂ ਨੁਮਾਇੰਦੇ ਗਏ, ਗੁਰਦੁਆਰਾ ਸਾਹਿਬ ਮੈਨੂੰ ਸੱਦਾ ਦਿੱਤਾ ਇੱਥੇ ਆਉਣ ਵਾਸਤੇ ਤੇ ਉਹਨਾਂ ਨੇ ਕਿਹਾ ਕਿ ਆਰਜੀ ਕਮੇਟੀ ਬਣਾਈ ਗਈ ਹੈ ਇਹ 5 ਮੈਂਬਰੀ। ਮੈਨੂੰ ਇੱਥੋਂ ਤੱਕ ਵੀ ਦੱਸਿਆ ਗਿਆ ਵੀ ਸ਼ਾਇਦ ਜਥੇਦਾਰ ਹਵਾਰਾ ਸਾਹਿਬ ਨੇ ਨਹੀਂ, ਸਿੰਘਾਂ ਨੇ ਰਲ ਕੇ ਬਣਾਈ ਹੈ ਵੀ ਸਾਰਿਆਂ ਨੂੰ ਇਕੱਠੇ ਬਿਠਾਇਆ ਜਾਵੇ ਤੇ ਸਿਰਫ 27 ਦੇ ਇਕੱਠ ਤੱਕ ਸੀਮਤ ਹੈ, ਇਸ ਤੋਂ ਅਗਲਾ ਪ੍ਰੋਗਰਾਮ 27 ਦੇ ਇਕੱਠ 'ਚ ਤੈਅ ਕਰਨਾ। ਪਰ ਮੈਂ ਬੇਨਤੀ ਕਰੂੰਗਾ ਕਿ ਦੇਖੋ ਜਥੇਦਾਰ ਮੰਡ ਸਾਹਿਬ ਨੇ ਐਲਾਨ ਕੀਤਾ, ਕਾਰਜਕਾਰੀ ਜਥੇਦਾਰ ਨੇ, ਅਸੀਂ 3 ਸਾਲ ਜੋ ਸਰਬੱਤ ਖਾਲਸਾ ਹੋਇਆ ਉਹਨਾਂ ਦਾ ਪਰਛਾਵਾਂ ਬਣ ਕੇ ਸਾਥ ਦਿੱਤਾ ਕੌਮੀ ਕੰਮਾਂ ਵਾਸਤੇ, ਤੇ ਅੱਜ ਵੀ ਜੇ ਜਥੇਦਾਰ ਹਵਾਰਾ ਸਾਹਿਬ ਨੇ ਸੱਦਾ ਦਿੱਤਾ ਅੱਜ ਵੀ ਇੱਥੇ ਹਾਜ਼ਰ ਹਾਂ ਤੇ ਅਗਲਾ ਜਿਹੜਾ ਬਰਗਾੜੀ ਮੋਰਚੇ ਦਾ ਕੋਈ ਰੂਪ ਰੇਖਾ 5 ਮੈਂਬਰੀ ਕਮੇਟੀ ਸਿਆਣੇ ਸੱਜਣ ਆ ਸਾਰੇ, ਆ ਜਿੰਨੇ ਆਗੂ ਬੈਠੇ ਆ ਸਾਰੇ ਸਿਆਣੇ, ਤੇ ਮੈਂ ਇਕੱਲੇ ਇਕੱਲੇ ਸਿੱਖ ਦੀ ਕੁਰਬਾਨੀ ਸਮਝਦਾ ਜਿਹੜੇ ਤੁਸੀਂ ਇੱਥੇ ਆਏ ਹੋ, ਕਿਸੇ ਦੀ ਕੁਰਬਾਨੀ ਨੂੰ ਘਟਾ ਕੇ ਨਹੀਂ ਵੇਖਿਆ ਜਾ ਸਕਦਾ। ਜਿੰਨੇ ਤੁਸੀਂ ਭੈਣ ਭਰਾ ਇੱਥੇ ਬੈਠੇ ਹੋ ਸਾਰੇ ਮਰ ਜੀਵੜੇ ਗੁਰੂ ਦੇ ਪੁੱਤਰ ਧੀਆਂ ਹੋ, ਤੇ ਮੈਂ ਬੇਨਤੀ ਕਰਨੀ ਚਾਹੁੰਦਾ ਅਗਲਾ ਪ੍ਰੋਗਰਾਮ ਬਰਗਾੜੀ ਮੋਰਚੇ ਦੀਆਂ ਮੰਗਾਂ ਨੂੰ ਸੰਪੂਰਨ ਕਰਾਉਣ ਲਈ ਜਿਹੜੀਆਂ ਰਹਿ ਗਈਆਂ ਜਥੇਦਾਰ ਹਵਾਰਾ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਕੋਈ ਪ੍ਰੋਗਰਾਮ ਹੁੰਦਾ ਤੇ ਅਸੀਂ ਉਹਦੇ 'ਚ ਵੀ ਆਪਣਾ ਪੂਰਾ ਸਮਰਥਨ ਦੇਵਾਂਗੇ। ਗੁਰਮੁਖ ਪਿਆਰਿਓ, ਮੈਂ ਬੇਨਤੀ ਕਰਦਿਆਂ ਕਿ ਸਾਨੂੰ ਹਮੇਸ਼ਾ ਸਾਂਝੀਵਾਲਤਾ ਦੀ ਜਿੱਥੇ ਗੱਲ ਧੜਿਆਂ 'ਚ ਨਹੀਂ ਵੰਡਣੀ ਚਾਹੀਦੀ ਵੀ ਜਥੇਦਾਰ ਅਕਾਲ ਤਖ਼ਤ ਸਾਹਿਬ ਆ ਉਹਨਾਂ ਨੂੰ ਵੀ ਕਿਸੇ ਧੜੇ 'ਚ ਵੰਡ ਲਓ ਤੇ ਕਾਰਜਕਾਰੀ ਜਥੇਦਾਰ ਆ ਉਹਨੂੰ ਵੀ ਧੜੇ 'ਚ ਵੰਡ ਲਓ ਤੇ ਜਿਹੜੇ ਅਸੀਂ 2 ਰਹਿ ਗਏ ਜਿਹੜੇ ਸਰਬੱਤ ਖਾਲਸਾ 'ਚ 4 ਚੁਣੇ ਸੀ ਤੇ ਸਾਡਾ ਕੋਈ ਧੜਾ ਨਹੀਂ ਆ ਸਾਡੇ, ਇਸ ਕਾਰਨ ਕਰਕੇ ਤੁਸੀਂ ਜਦੋਂ ਜੀ ਕਰਦਾ ਸਾਡੇ ਨਾਲ ਨਾਰਾਜ਼ਗੀ ਜ਼ਾਹਰ ਕਰ ਦਿਓ। ਮੈਂ ਬੇਨਤੀ ਕਰੂੰਗਾ ਨਾ ਜਥੇਦਾਰ ਅਕਾਲ ਤਖ਼ਤ ਸਾਹਿਬ ਨੂੰ ਕਿਸੇ ਧੜੇ 'ਚ ਪਾਉਣਾ ਚਾਹੀਦਾ ਤੇ ਨਾ ਕਾਰਜਕਾਰੀ ਜਥੇਦਾਰ ਨੂੰ, ਜੋ ਵੇਖਣ ਵਿੱਚ ਆਉਂਦਾ ਇਹ ਬਹੁਤ ਦੁਖਦਾਈ ਹੈ। ਕੌਮ ਦੇ ਜਥੇਦਾਰ ਨੇ ਜਥੇਦਾਰ ਅਕਾਲ ਤਖ਼ਤ ਸਾਹਿਬ ਵੀ ਸਾਰੀ ਕੌਮ ਦਾ, ਕਿਸੇ ਧੜੇ ਦਾ ਨਹੀਂ ਹੈ, ਤੇ ਕਾਰਜਕਾਰੀ ਜਥੇਦਾਰ ਵੀ ਕਿਸੇ ਧੜੇ ਦਾ ਪਾਰਟੀ ਦਾ ਨਹੀਂ ਕੌਮ ਦਾ, ਤੇ ਉਹਨਾਂ ਨੂੰ ਵੀ ਕੌਮੀ ਰੂਪ ਦੇ ਵਿੱਚ ਸਾਰਾ ਪ੍ਰੋਗਰਾਮ ਦੇਣਾ ਚਾਹੀਦਾ ਸਾਥੀਆਂ ਨੂੰ ਨਾਲ ਲੈ ਕੇ। ਤੇ ਇਸ ਕਾਰਨ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਅਸੀਂ ਪਹਿਲਾਂ ਵੀ ਦਿਨ ਰਾਤ ਇੱਕ ਕਰਕੇ ਸਾਰਾ ਕੁਝ ਸੰਕੋਚ ਕੇ 6.5 ਮਹੀਨੇ ਤੁਸੀਂ ਸਾਰੇ ਉੱਥੇ ਬਰਗਾੜੀ ਜਾਂਦੇ ਰਹੇ ਹੋ, ਜੋ ਰੋਲ ਨਿਭਾਇਆ ਤੁਹਾਡੇ ਸਾਹਮਣੇ ਆ, ਤੇ ਜਿਹੜਾ ਹੁਣ ਕੋਈ ਵੀ ਪ੍ਰੋਗਰਾਮ ਜਥੇਦਾਰ ਹਵਾਰਾ ਸਾਹਿਬ ਵੱਲੋਂ ਦਿੱਤਾ ਜਾਂਦਾ ਸੀ ਉਹਦੇ 'ਚ ਵੀ ਪੂਰਾ ਸਹਿਯੋਗ ਦੇਵਾਂਗੇ। ਹਾਂ ਗੁਰਮੁਖ ਪਿਆਰਿਓ, ਮੈਂ ਇੱਕ ਬੇਨਤੀ ਕਰਦਿਆਂ ਕਿ ਸਾਰਾ ਪੰਥ ਇਹ ਚਾਹੁੰਦਾ ਕਿ ਸਾਂਝੀਵਾਲਤਾ ਦੇ ਨਾਲ ਪ੍ਰੋਗਰਾਮ ਜਿਹੜਾ ਸਾਂਝਾ ਹੋਵੇ, ਸਾਂਝੀ ਕਮੇਟੀ ਹੋਵੇ, ਹਰ ਤਰ੍ਹਾਂ ਜਿਸ ਤਰ੍ਹਾਂ ਇੱਥੇ ਗੱਲ ਹੋਈ ਆ ਫਾਈਨਾਂਸ ਕਮੇਟੀ ਬਣੇ, ਔਰ ਇਹ ਵੀ ਗੱਲ ਹੋਈ ਆ ਵੀ ਬਾਹਰੋਂ ਪੈਸਾ ਨਾ ਭੇਜਿਆ ਜਾਵੇ ਜਿਵੇਂ ਜਥੇਦਾਰ ਬੂਟਾ ਸਿੰਘ ਨੇ ਕਿਹਾ। ਮੈਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਜੋ ਤੁਸੀਂ
ਤੁਸੀਂ ਜਿਸ ਤਰੀਕੇ ਦੇ ਨਾਲ ਪ੍ਰੋਗਰਾਮ ਲੀਕੋਗੇ ਉਸ ਤਰੀਕੇ ਨਾਲ ਅਸੀਂ ਪਹਿਲਾਂ ਵੀ ਪੂਰਾ ਦਿਨ ਰਾਤ ਇੱਕ ਕਰਕੇ ਸਾਥ ਦਿੱਤਾ ਤੇ ਹੁਣ ਵੀ ਦੇਵਾਂਗੇ। ਬਰਗਾੜੀ ਦੀਆਂ ਮੰਗਾਂ ਪੂਰਨ ਰੂਪ ਵਿੱਚ ਪੂਰੀਆਂ ਨਹੀਂ ਹੋਈਆਂ, ਰਹਿੰਦੀਆਂ ਮੰਗਾਂ ਨੂੰ ਮਨਵਾਉਣ ਵਾਸਤੇ ਬਰਗਾੜੀ ਹੁਣ ਸਾਫ ਮੋਰਚਾ ਅੱਗੇ ਤੁਰਨਾ ਚਾਹੀਦਾ, ਪਰ ਉਹ ਵੀ ਧੜਿਆਂ ਦੇ ਨਾਲ ਪਾਰਟੀਆਂ ਦੇ ਨਾਲ ਨਹੀਂ, ਸਰਬ ਸਾਂਝੀਵਾਲਤਾ ਨਾਲ ਤੁਰਨਾ ਚਾਹੀਦਾ ਤੇ ਸਰਬ ਸਾਂਝੀਵਾਲਤਾ ਨਾਲ ਤੁਰੂਗਾ ਤੇ ਦਿਨ ਰਾਤ ਇੱਕ ਕਰਕੇ ਉਹਦਾ ਵੀ ਪੂਰਾ ਸਹਿਯੋਗ ਦੇਵਾਂਗੇ। ਬਾਕੀ ਪੰਥਕ ਏਕਤਾ ਦੀ ਜਿੱਥੇ ਗੱਲ ਆ ਉਹਦੇ ਵਾਸਤੇ ਮੈਂ ਸਾਰੇ ਗਿਲੇ ਸਿੱਖ ਦੇ ਪਾਸੇ ਕਰਦਾ ਹੋਇਆ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜੇ ਤੁਹਾਨੂੰ ਮੇਰੀਆਂ ਕਈਆਂ ਗੱਲਾਂ ਕੌੜੀਆਂ ਲੱਗੀਆਂ ਉਸ ਸਮੇਂ ਤੇ ਤੁਸੀਂ ਅੱਜ ਦਾ ਪੰਥ ਦਾ ਇਕੱਠ ਐਲਾਨ ਕਰ ਦਿਓ ਵੀ ਜਹੇਦਾਰ ਮੰਡ ਸਾਹਿਬ ਨੇ ਅਗਵਾਈ ਕਰਨੀ ਆ ਤੇ ਜੇ ਮੈਂ ਪਾਸੇ ਜਾਵਾਂ ਤੇ ਫਿਰ ਮੈਨੂੰ ਤੁਸੀਂ ਕਹਿ ਦਿਓ, ਪਰ ਜੇਕਰ ਜੋ ਸੱਚਾਈ ਆ ਉਹ ਤੁਹਾਡੇ ਚਰਨਾਂ 'ਚ ਕਹਿਣੀ, ਮੇਰਾ ਨਿੱਜੀ ਵਖਰੇਵਾਂ ਨਾ ਜਹੇਦਾਰ ਮੰਡ ਸਾਹਿਬ ਨਾਲ ਆ ਕੋਈ, ਨਾ ਕਿਸੇ ਹੋਰ ਨਾਲ ਆ, ਨਿੱਜੀ ਵਖਰੇਵਾਂ ਮੇਰਾ ਕੋਈ ਨਹੀਂ ਆ, ਕੌਮੀ ਪੰਥਕ ਜਿਹੜੀ ਗੱਲ ਆ ਉਹ ਤੁਹਾਡੇ ਚਰਨਾਂ 'ਚ ਪਿਛਲੇ 20 ਸਾਲਾਂ ਤੋਂ ਰੱਖਦੇ ਆਏ ਆ ਤੇ ਉਹ ਰੱਖਦੇ ਰਹਿਣਾ, ਭੁੱਲਾਂ ਚੁੱਕਾਂ ਦੀ ਖਿਮਾ ਸਮੇਂ ਦੀ ਕਮੀ ਆ। ਮੈਨੂੰ ਸੈਕਟਰੀ ਸਾਹਿਬ ਦੀਆਂ ਮਜਬੂਰੀਆਂ ਦਾ ਪਤਾ, ਬੜੇ ਵਿਦਵਾਨ ਸੱਜਣ ਬੈਠੇ ਆ ਜਿਨ੍ਹਾਂ ਅਜੇ ਤੱਕ ਵਿਚਾਰ ਨਹੀਂ ਦਿੱਤੇ, ਨੌਜਵਾਨਾਂ ਨੇ ਵਿਚਾਰ ਦਿੱਤੇ, ਸਾਰਿਆਂ ਦੇ ਵਿਚਾਰ ਸ਼ਲਾਘਾ ਯੋਗ ਆ। ਅਗਲਾ ਪ੍ਰੋਗਰਾਮ ਕਮੇਟੀ ਪਾਸੋਂ ਸਰਵਣ ਕਰੋ, ਭੁੱਲਾਂ ਚੁੱਕਾਂ ਦੀ ਖਿਮਾ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।